मम्मी जी आ चाह पी लो। काम ले बेटे काम कर ले सारे। तो हां जी मम्मी जी मैं कर ले, कर देता ते पशुआं दा बंटू ने कर लिया सी। बांटू ने करता सारा पशुआं दा। हां जी हां जी सारा उन्होंने नीरा पट्ठा पाता ते बन ते नहा नहू के पानी पिया के। हां चलो हूं तो इन्ने कम्मा दा की हुंदा, आपां मिंट जी कर लैने आ। हां जी मम्मी जी ये तो हैगा ते बस ओ कहंदे सी मैनू, ओ कहंदे पशुआं दा मैं कर लिया करूं ते घर दा तू कर लिया कर। मैं कहा चलो ठीक है जी। चल ठीक है पुत्र, नाल मिलके टाइम पास हो जाऊगा। माए तेनू काई कहंदी सी, हां जी मम्मी जी। तेरे ना डैडी दा स्वभाव बड़ा रुखा है पुत्र। अच्छा जी हाँ ते तू ना माड़ी जी पुत निमकी रखी, जे एक दिन बोलन दा स्वभाव पै गया ना पुत, फिर उही स्वभाव पै जाता है। वो तो बाला ही रुखा है पुत, मैं तो कट लिया ओहदे नाल ठीक है ते मम्मी हुण जी, ना फर्क पायो। ठीक है मम्मी जी। नहीं मैं हाँ जिवें तुसीं कहंदे उवें करांगी। एक हाँ गल होर, हाँ सिर जी ते चुन्नी लेके रखनी है, ठीक है ठीक जी। है? नहीं तेरे बापू दा स्वभाव बाला कब्बा। आ भी ठीक पुत है जी। टोकूगा तेनू वो जो सिर नंगा करया करेंगी। नहीं मम्मी जी कोई नहीं, मैं ढक के रख लिया करूंगी। हाँ हौली ते हौली तो पैजू सुबह। माँ हाँ कई दिन हो गए ब्याह तो बाद, मैं भी ना खेत गेड़ा नहीं मारिया हैगा, एवं बापू बोलना लग जे। हुण तो हो गया होया इधर सत वाल, ते मैं ना खेत गेड़ा मारवा माड़ा जा। ओदा आता हणिया तुसी ही नहीं ले लेने पता भाई, चक माजुला होता आउन सारी लग जांदा गाला देण, ते तू भाग जा फिर आउन तो ठीक है। पहले। मैं जाना, ते रोटी तो मैं घरे आके खा लूंगा, चाह तो मैं पहला पी ली सी उधर पशुआं नूं जदों पानी पियाई जांदा सी। ठीक है हाँ जी हाँ ठीक है चंगा मां चलदा, ते चलो इहनूं माड़ा जिहा समझा दे बापू बारे। कोई नहीं, मैं कहना था दसता। चल मैं तेरे बापू नू भी ऐ तो समझाऊंगी, ऐ तो की ओदा दिमाग तो नहीं हल्लिया हुण, समझू कोई माड़ा मोटा तो हो। ओ मां मैनूं तां बापू दे खुंडे तों ही डर लगी जांदा रहिंदा, तू इहनूं ही समझा दे। कोई नहीं मैं इनू समझाऊंगी, सारा कुछ दसूंगी, उन्हू भी दस दूंगी। इन तो मैं कहा भी पुत तेन कुछ कही जावे बोलना ही नहीं का। सही गल है, चल कोई ना तुसी करो गल्ला, मैं खेत नूं गेड़ा मारा वा माड़ा जिहा। चल कोई नहीं इन ठीक है कम जी। करके हटिया, रेस्ट कर ला पुत बिंद झट। रेस्ट तो मम्मी जी मैं कर लेनी है। मैं तेनू ये पुछदी सी ते अपने गोहा कूड़ा फिर कौन चकदा, कौन चक्या करूगा। गोहा तो पुत चकना था तैनू ही होगा, ते अच्छा ऊना माड़ी मोटी हेल्प करा दिया करूगा बांटू। मैं इथों हुण सिटिया नहीं जांदा, अगे तो मैं भी लग जांदी सी नाल। ठीक है मम्मी जी चलो। हाँ कहीं कुछ ना पा दिया करू। चल ठीक है मम्मी जी पी लो चाह, ठंडी हो जाती है फिर मैं भी पै जूंगी भी अंदर ते आथने कर दें फिर काम सारा घर का होगा। ठीक है। वो तो तेरा बापू आ गया, सर ते चुन्नी ले ला। हाँ जी हाँ जी वो तो चाक लिया कर नाले माड़ा जा, गौर कर लिया कर। मैं तेन दस के हटी ना जेड़ी उही स्टोरी आ दी। कोई गल नहीं मम्मी जी, मैं ध्यान रखूंगी, तुसी हाँ भी मेरे चंगे लिए समझाने आए हाँ हो। हाँ बिल्कुल, तो ठीक रुखा बुला के गई है वाला। है मम्मी जी। हाँ पानी पुत्र, मैं लेने पानी का गिलास लिया दे तेरे बापू जी ने। ठीक है जी बापू जी। सो के छाल मार के उठ खड़ा, हौली हौली पौने जुत्तियां, लियाना पानी दी घुट्ट। कोई कोई नहीं हेलो नहीं, बापू जी पानी। निके चूचे जवाक नु लियाना सगे, तू चज लगला पर के ना बड़ा हुन बिंदे बिंदे तुरी फिरेगी। चल बापू जी मैं ले आऊंगी। ठीक कोई नहीं पुत, होर पा दी। ये तो ना बड़ा रुखा बोलना, मैं तेनु ओदे नहीं कहा सीगा। कोई नहीं, ओए रुखा दी केड़ी गल ओए है, फिर जे जवाक नु हौली होण हौली दा स्वभाव पाऊंगे बेदी है। हौली हौली लग जूगी फिर तो वही गल्ला तेरिया, तू नहीं हटदा हैगा। कट ला हौली किसे हौली नाल लग तो जूगी, अई कट ला किसे नाल, पता तू बिगाड़ देगी, मेरे तो पता है तेरा। नहीं की है जी जीभ है कितने तो मिठी कर ला इनू। बापू जी बस और बस बोलो बता, पानी। बहुत है बस, तेरा तेरी मां नहीं बताई। हट उन सारा दिन मथे च कुटियां कढ़दा, के जा, पहला ना माड़ा जा देख के बोलिया कर नाले, हुण अगला ही सुभा ना रख। माड़ा जा बिना सोचे दबी तो बोली जाना सारा दिन। ओ तू तो मेनू पता ही है सुभा दा। बापू जी चाह बना लो तुहाडे वास्ते। और बापू सो के कॉफी पीऊगा, हम चाय ही पीऊगा, किड़े बने का कहेगा। पुत तू आए कर, हाँ जी मैं तेरे बापू जी नु आपे बना दू चाह, ते तू बिंद ना सौ जा, दम ले ला हुण, तड़के दी काम ही करी जानी है। ये ठीक है मम्मी जी। चखा कढ़ना नहीं की गल, तू वो सौन का टाइम है, सौ जा, तू मार लिया पे सुबह पई जा, तू करामे की तो सुमा गए छक्कर तड़के दी थकी पी है, जवाकड़ी नवी पे गई लंबी है। कर दी है, कोई टोका कर दी थी भी तो थक गई। टोके करना थक देंदे तेरे अपना जिया जिया गोहे सरा बढ़ देनी आ, बार के रूड़िया नाल दी पग सिर दे चीफा आंदा नहीं तेनू। फिर सारा दिन यहां थलवेड़ी जावे, किसे वेले नौ पास ला के नहीं बैठना। बहा दे नौ पास ला दे, पौड़ी को ते ले जा। तू तो हुण गुरविंदर भालदा भी सारा दिन गोहे ना थलवेड़ी जावे, उई हुण तो मुसक आण लग गई गोहे चो। बस मैनू लगदा तू दफा पट्टेगी, मैनू नहीं लगदा तू कम भी कम ला देगी, तू दफा पट्टेगी बस। मैं कहता बटू दफा और पट्टे नहीं ला दे, कहीं ना कहीं बुढ़िया
मैनू तो जवाक नहीं तरस आता, तू तो बेकिरक है पता नहीं किते गया है। तरस आने की गल है, कम वाली गल है, खेत गया है। चल चंगा हो गया बाग खेत, मैं तसली भी नहीं दी। ਪਿਛੇ ਦਿਨ ਹੋ ਗਏ ਨਾ ਨਹੀਂ ਲੈਤਾ ਮੈਂ ਦੇਖਦਾ ਅੱਜ ਦਾ ਦਿਨ ਹੋਰ ਵੀ ਜਾਂਦਾ ਕਿ ਨਹੀਂ ਜਾਂਦਾ, ਨਹੀਂ ਉਹਦੀ ਸ਼ੋਤ ਲਾਉਣੀ। ਮੇਰਾ ਪੁੱਤ ਨਾ ਸਾਰੇ ਕੰਮ ਕਰਨ ਲੱਗ ਜੂ, ਨਾਲੇ ਵਿੱਚ ਘੱਟ ਬੋਲਿਆ ਕਰ ਮਾੜਾ ਜਾ। ਉਹ ਮੈਂ ਜਾਣਦਾ ਕੰਮ ਦਾ ਕਰਨ ਲੱਗ ਜੂ, ਮੈਂ ਕਦੋਂ ਕਹਿੰਦਾ ਕੰਮ ਨਾ ਕਰਨ ਲੱਗੂ ਕਾਕਾ, ਅੱਜ ਕੱਲ ਟਾਈਮ ਨਹੀਂ ਹੈ, ਕਿਦਾਂ ਬੁਰੇ ਬੁਰੀ ਕੁਛ ਕਰੀ ਜਾਂਦੇ, ਨਹੀਂ ਤਾਂ ਹੁਣ ਆਵੇ ਸਕੀਮਾਂ ਕਰਨ ਲੱਗ ਜਾਂਦੇ ਬੈਠੇ। ਇੱਥੋਂ ਤਾਂ ਪਤਾ ਨਹੀਂ ਅਸੀਂ ਕਿਵੇਂ ਖੜਾ ਛਡਾਵਾਂਗੇ, ਪਤਾ ਨਹੀਂ ਭਾਈ। ਭਾਈ ਮੇਰੀ ਗੱਲ ਸੁਣ ਲਓ, ਗੱਲ ਖੜਾ ਖੜਾ ਸੁਣਾਉਣ ਦੀ ਮੈਨੂੰ ਲੋੜ ਨਹੀਂ, ਮੈਥੋਂ ਇਹੋ ਜਿਹੀਆਂ ਗੱਲਾਂ ਨਹੀਂ ਚੱਲਦੀਆਂ ਮੇਰੇ ਹੁੰਦੇ ਨਾਲ, ਪੈ ਜਾ ਸੌ ਜਾ ਵਾਲੀ ਗੱਲ ਕਰਾਂਗਾ। ਆਪਦੀ ਨੂੰ ਪਹਿਲੇ ਮੈਥੋਂ ਸਵਾਲ ਹੈਗਾ ਜੇ ਤਾਂ ਬਾਹਰ ਉੱਡ ਦੋ, ਮਾੜੀ ਜੀ ਨਾ ਮਿੱਠੀ ਬੋਲੀ ਬੋਲਣ ਸਿੱਖ ਜੋ। ਉਹ ਕੁੜੀ ਆਈ ਹੈ ਸ਼ਹਿਰ ਚੋਂ, ਮੈਂ ਆਪੇ ਸਿਖਾ ਲੂ ਉਹਨੂੰ ਸਾਰੇ ਕੰਮ, ਤੇ ਮੈਂ ਚਾਹੀ ਕੁੱਟ ਕਰਕੇ ਲਿਆਉਣੀ ਹੈ, ਤੁਸੀਂ ਉੱਧਰ ਜਾ ਕੇ ਪੀ ਲਿਓ ਬਾਈ ਜੀ, ਉੱਧਰ ਜਾ ਕੇ ਆਰਾਮ ਕਰ ਲਓ। ਦੇਖਿਓ ਕਿਵੇਂ ਚੁੱਕਾ, ਮੈਨੂੰ ਤਾਂ ਆਇਆ ਹੱਥ ਲਿਬੜ ਜੂ, ਇੱਥੇ ਵੀ ਨਾ ਨਾਲ ਲੱਗ ਜੇ ਕਿਤੇ, ਕਿਵੇਂ ਝਾਕਦੀ ਆ ਮੇਰੇ ਵੱਲ ਕਿਤੇ, ਇਹ ਨਾ ਮਾਰੇ ਇਧਰੋਂ, ਡਰ ਲੱਗਦਾ। ਇੱਕੋ ਪਿੱਛੇ ਪਿਆ ਫੋਸ, ਚੱਲ ਬੰਟੂ ਵੀ ਆ ਜੇ ਤਾਂ ਵਧੀਆ, ਸੱਚੀ ਮੈਨੂੰ ਤਾਂ ਪਤਾ ਨੀ ਮੈਂ ਕੀ ਕਰਾਂ ਇਹਦਾ, ਬੋਹੇ ਜਿਹਾ। ਚੱਲ ਆਉਂਦੇ ਆ ਕਹੀ ਚੱਕੀ, ਇਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਚੱਕੋ, ਬਾਪੂ ਜੀ ਵੀ ਨਾ ਦੇਖ ਲੈਣ, ਫਿਰ ਬੋਲਣਗੇ ਵੀ ਤੂੰ ਨਖਰੇ ਕਰਦੀ ਆ। ਲੱਗ ਗਈ ਫਿਰ ਗੋਹਾ ਕੂੜਾ ਕਰਨਾ ਹੈ, ਹੋਰ ਜੀ ਕੀ ਕਰਾਂ, ਬਾਪੂ ਜੀ ਤੋਂ ਵੀ ਡਰ ਲੱਗਦਾ, ਆ ਕਹੀ ਨਾਲ ਚੱਕ ਚੱਕ ਇਹ ਚ ਪਾ ਦੋ, ਮੈਨੂੰ ਤਾਂ ਹਿਸਾਬ ਜਿਹਾ ਹੀ ਨੀ ਆਉਂਦਾ ਇਹਦੇ ਨਾਲ ਕਿਵੇਂ ਚੱਕਾਂ, ਫਿਰ ਇਹ ਲਿਬੜ ਜੂਗਾ। ਉਹ ਇਹਦੀ ਕੀ ਲੋੜ ਆ, ਇਹਨੂੰ ਸਿੱਟ ਪਰਾਂ ਹੱਥਾਂ ਨਾਲ ਚੱਕ ਕੇ ਵਿੱਚ ਸਿੱਟ ਦੇ। ਹੱਥਾਂ ਉੱਥਾਂ ਨਾਲ ਮੈਂ ਨਹੀਂ ਚੱਕਦੀ ਹੈਗੀ, ਪਤਾ ਕਿੰਨੀ ਗੰਦੀ ਮੁਸਕ ਮਾਰਦੀ ਆ ਉਹ ਚ ਗੋਹੇ ਚੋਂ। ਉਹ ਚੱਲ ਕੋਈ ਗੱਲ ਨੀ, ਜੇ ਤੈਨੂੰ ਐਂ ਲੱਗਦਾ ਨਾ, ਇੱਧਰ ਹੋ, ਇਹ ਬੜੀ ਗੱਲ ਆ, ਇਹਨੂੰ ਐਂ ਚੱਕ ਕੇ। ਬਾਹਲੀ ਗੰਦੀ ਮੁਸਕ ਆਉਂਦੀ ਜੀ, ਧਿਆਨ ਨਾਲ ਮੇਰੇ ਨਾਲ ਪੈਰਾਂ ਤੇ ਪਾ ਦਿਓ ਕਿਤੇ। ਮੈਂ ਇੱਥੇ ਇਹਨਾਂ ਜੀ ਲਿਟ ਲਿਟ ਕੇ ਵੱਡਾ ਹੋਇਆ, ਮੈਨੂੰ ਨੀ ਮੁਸਕ ਆਉਂਦੀ ਹੈਗੀ, ਕਰ ਦਿੰਦਾ ਮੈਂ ਕੋਈ ਨਾ। ਬਾਪੂ ਇਹਨੂੰ ਅਲਕਤ ਆਉਂਦੀ ਸੀ, ਕਹਿੰਦੀ ਮੈਥੋਂ ਚੱਕਿਆ ਨੀ ਜਾਂਦਾ। ਅਲਕਤ ਆਉਂਦੀ ਸੀ ਇਹਨੂੰ, ਤੇਰੀ ਅਲਕਤ ਮਰੀ ਹੈ, ਇਹਨੂੰ ਅਲਕਤ ਆਉਂਦੀ ਸੀ। ਕੋਈ ਨਾ ਬਾਪੂ, ਹੌਲੀ ਹੌਲੀ ਲੱਗ ਜੂਗੀ ਹੁਣ ਸ਼ਹਿਰ। ਭਾਈ ਸਾਹਿਬ ਕੋਰ ਕਣਕ ਖਰਾਬ ਹੋਈ ਜਾਂਦੀ ਆ, ਤੂੰ ਉਹਨੂੰ ਪਾਣੀ ਲਾਉਣ ਦੀ ਸਕੀਮ ਕਰ। ਬਾਪੂ ਉਹ ਤਾਂ ਮੈਂ ਸਵੇਰੇ ਇਸੇ ਮਾਰਾ ਤਾਂ ਗਿਆ ਸੀ, ਮੋਟਰ ਛੱਡ ਕੇ ਆਇਆ ਹੁਣ ਮੈਂ। ਮੋਟਰ ਛੱਡ ਕੇ ਗਾ ਉਹਨਾਂ ਦੇ ਵਾਹਨ ਚ ਟੁੱਟ ਜੂ ਪਾਣੀ ਛੱਡ ਕੇ। ਨੱਕਿਆਂ ਨੂੰ ਚੰਗੀ ਤਰ੍ਹਾਂ ਮਜ਼ਬੂਤ ਕਰ ਆਇਆ ਸੀ, ਮੈਨੂੰ ਐਂ ਸੀ ਵੀ ਮੈਂ ਰੋਟੀ ਲੈ ਜਾਊਂਗਾ। ਤੇ ਰੋਟੀ ਦੋ ਜਣੀਆਂ ਇੱਕ ਦੇ, ਤੂੰ ਮਰੇ ਸੁਨੇਹਾ ਦੇ ਕੇ ਜਾਂਦਾ ਵੀ ਮੇਰੀ ਰੋਟੀ ਲੈ ਕੇ ਤੁਸੀਂ ਮਗਰ। ਬਾਪੂ ਮੈਨੂੰ ਐਂ ਹੋ ਗਿਆ ਵੀ ਹੁਣ ਬੇਬੇ ਕਿੱਥੇ ਆਊ, ਨਾਲੇ ਇਹ ਹਜੇ ਕਾਹਨੂੰ ਖੇਤਾਂ ਭੇਜਣਾ ਮੈਂ ਕਿਹਾ। ਅੱਛਾ ਅੱਛਾ, ਕਾਹਨੂੰ ਖੇਤਾਂ ਭੇਜ, ਖੇਤ ਨਾ ਭੇਜੀ ਪੁੱਤ, ਕੋਈ ਉੱਥੇ ਮੰਜਾ ਪੀੜੀ ਡਾਲ ਹੋ ਜਾਏਗਾ, ਤਿੰਨੇ ਮਾਂ ਪੁੱਤੀ ਬੜਾ ਦੋਸਤ ਪਿਆ ਦੇ ਕੋਲ, ਉਹ ਵੀ ਐਵੇਂ ਜਿਕਰੀ ਬੋਲ ਦਿੰਦੀ ਆ। ਚੱਲ ਬਾਪੂ ਕਾਹਨੇ ਗੁੱਸੇ ਨਾ ਆ ਗਿਆ, ਦੱਸ ਮੈਂ ਕੁਛ ਖੇਤ ਨੂੰ ਜਾ, ਛੱਡ ਬਣਾ। ਚੰਗਾ ਜਾਨਾ ਮੈਂ, ਹਾਏ ਹੁਣ ਕੀ ਬਣੂਗਾ। ਉਹ ਕੁਛ ਨਹੀਂ ਬਣਦਾ ਹੈਗਾ ਬਾਪੂ ਨੂੰ ਨਾ, ਬਸ ਇਹੋ ਜਿਹਾ ਸੁਭਾਅ ਹੀ ਆ, ਤੇ ਤੂੰ ਹੁਣ ਆਪਦਾ ਆਪੀ ਪਾਲੀ, ਮੈਂ ਤਾਂ ਖੇਤ ਜਾਣਾ, ਤੇ ਨਾਲੇ ਮਾਂ ਨੂੰ ਕਹਿ ਦੀ ਮੇਰੀ ਚਾਹ ਬਣਾ ਕੇ ਉੱਥੇ ਲਿਆਊ। ਬਸ ਆ ਦੋ ਫੋਸ ਹੀ ਸੀ ਫਿਰ, ਹਜੇ ਤਾਂ ਮੈਂ ਇਹੀ ਚੱਕ ਕੇ ਸੁੱਟੇ ਹੁਣ। ਛੱਕ ਲੈ ਛੱਕ ਲੈ, ਸਿਰ ਤੇ ਕੁਛ ਨਾ ਢੱਕ ਲਿਆ ਕਰਨਾ। ਚੰਗਾ ਜੀ, ਦੇਖ ਲੈ ਖੇਤੋਂ ਆ ਕੇ ਉਹਨੂੰ ਬੱਠਲ ਬਾਹਰ ਬੱਚ ਕੇ ਹੋਈ ਜਾਂਦਾ। ਫੇਰ ਕੀ ਹੋ ਗਿਆ ਹੁਣ, ਆਪੇ ਕਿਵੇਂ ਚੱਕੇ? ਉਹ ਖੇਤ ਕੰਮ ਬਥੇਰੇ ਨਾ। ਕੋਈ ਨੀ ਫਿਰ ਕਰ ਲੂਗਾ, ਖੇਤ ਦਾ ਵੀ ਕਰ ਲੂਗਾ। ਮੈਂ ਬਾਪੂ ਰੋਟੀ ਖਾਣਾ ਸੀ, ਬਹਾਨੇ ਰੋਟੀਆਂ ਦੇ ਲੈਂਦਾ, ਆਉਣਾ ਹੁੰਦਾ ਘਰੇ। ਫਿਰ ਹੋਰ ਕੀ ਕਰੇ ਹੁਣ, ਕਰੇ ਹੋਰ ਨਹੀਂ, ਮੈਂ ਚੱਕਾ ਦਿੰਦੀ, ਮੈਂ ਇੱਥੇ ਚੱਕਿਆ ਨੀ ਜਾਂਦਾ। ਮਾਂ ਮੈਨੂੰ ਰੋਟੀ ਪਾ ਦੇ, ਮੈਂ ਨਾ ਖੇਤ ਜਾਣਾ, ਮੋਟਰ ਚੱਲੀ ਜਾਂਦੀ ਆ ਤੇ ਮੈਂ ਉੱਥੇ ਹੀ ਰਹੂੰਗਾ ਰਾਤ। ਹਜੇ ਰੋਟੀ ਖਾਧੀ ਨੀ? ਉਹ ਬਾਪੂ ਹੁਣ ਮੈਂ ਉਧਰ ਕੰਮ ਕਰਵਾਈ ਜਾਂਦਾ ਸੀ ਉਹਦੇ ਨਾਲ, ਉਹਦਾ ਮੈਨੂੰ ਦੱਸਦਾ ਸੀ ਰਹੂੰ ਕੰਮ ਕਰਾਉਂਦਾ। ਮਾਂ ਮੇਰੀ ਗੱਲ ਸੁਣ ਲਾ, ਹੁਣ ਉਹਨੂੰ ਗੋਹਾ ਕੂੜਾ ਨਹੀਂ ਚੱਕਣਾ ਆਉਂਦਾ ਹੈਗਾ, ਕਈ ਨਾਲ ਦੋ ਫੋਸ ਮੈਂ ਬੱਠੜ ਚ ਪਾਤੇ, ਬਾਪੂ ਦਾ ਇਸ ਗੱਲ ਦਾ ਮਾਰਾ ਨਾ ਮੇਰੇ ਗਾਲੀ ਪੈ ਗਿਆ ਉੱਥੇ। ਕੋਈ ਨੀ ਪੁੱਤ, ਫਿਰ ਟਾਈਮ ਪਾਸ ਤਾਂ ਕਰਨਾ ਹੀ ਆ, ਪਾਤੇ ਫਿਰ ਕੀ ਹੋ ਗਿਆ? ਚੱਲ ਤੂੰ ਗੱਲ ਸੁਣ, ਟਾਈਮ ਪਾਸ ਕਰਨਾ, ਇਹਨੂੰ ਸਕੀਮਾਂ ਨਾ ਦੇ ਆ, ਇਹਨਾਂ ਦਾ ਰੋਟੀ ਪਾ ਦੇ ਤੇ ਨਾਲ ਚਾਹ ਕੁੜ ਪਾ ਦੇ, ਉੱਥੋਂ ਫੇਰ ਭੱਜੂਗਾ ਪਿਛਲੇ ਪੈਰ ਵਾਲੇ ਨੂੰ, ਮੈਂ ਚਾਹ ਪੀਣੀ ਆ, ਮੈਂ ਰੋਟੀ ਖਾਣੀ ਆ, ਇਹ ਕੰਮ ਇਕੱਠੇ ਨਿਬੇੜ ਦਿੰਦਾ। ਮਾਂ ਫਿਰ ਮੇਰੀ ਗੱਲ ਵੀ ਸਮਝਾ ਦੇ ਬਾਪੂ ਨੂੰ, ਮੈਨੂੰ ਲੱਗਦਾ ਮੇਰੇ ਵਾਲੀ ਭਜਾਊਗਾ। ਭਜਾਊਗਾ ਤੇਰੇ ਵਾਲੀ, ਅੱਗੇ ਇੱਥੇ ਕਿਹੜਾ ਕੋਈ ਆਈ ਹੈ, ਉਹ ਤੇਰੇ ਵਾਲੀ ਇਹ ਤਾਂ ਉੱਡੀ ਨੀ, ਆਹ ਬੈਠੀ ਆ। ਉਹ ਬਾਪੂ ਹੁਣ ਉਹ ਪੜ੍ਹੀ ਲਿਖੀ ਹੈਗੀ ਹੈ, ਦੇਖ ਪਹਿਲੀ ਗੱਲ ਤੂੰ ਇਹ ਸ਼ੁਕਰ ਮਨਾ ਵੀ ਉਹ ਕੰਮ ਕਰਨ ਲੱਗ ਗਈ, ਨੀ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਕਿੱਥੇ ਕੰਮ ਕਰਦੀਆਂ, ਹੌਲੀ ਹੌਲੀ ਸਿੱਖ ਜੂਗੀ, ਉਹਨੂੰ ਸਿਖਾਉਣਾ ਵੀ ਪਊਗਾ। ਅੱਛਾ ਜੀ, ਪੜ੍ਹੀਆਂ ਲਿਖੀਆਂ ਉੱਡ ਜਾਂਦੀਆਂ ਨਾ। ਉਹ ਬਾਪੂ ਮੈਨੂੰ ਤਾਂ ਨਾ ਤੇਰੇ ਖੂੰਡੇ ਤੋਂ ਵੀ ਡਰ ਲੱਗੇ ਦਾ ਮਾਂ,
पुत इन्नी स्वाद ओ रोटी टुक बनाउंदी आ, इन्नी स्वाद चाह बनाउंदी आ पुत, ए तां फिर ना आपां नूं भी पीणो हटाऊगा तां अपना भी सामंद करूगा। ओ चंगा चंगा, तेनूं मैं जे कम कहो कर देनी, मैथों होर लगदे कुंडे खाली ते बिना मां तों दूजा पग जा पा जा मैं जाना तोरे नूं। ਹੁਣ ਅਸੀਂ ਤਿੰਨ ਜਾਣੇ ਹੋ ਗਏ, ਫੜ ਕੇ ਗੋਡਿਆਂ ਹੇਠ ਵੀ ਲੈ ਲਾਂਗੇ। ਜੇ ਮਰ ਲਾ ਖੁੰਡਾ ਕਲਕੱਤੇ ਹੋਣਗੇ ਗੋਡੇ, ਤਾਂ ਹੀ ਤਾਂ ਚੜੀ ਜਾਣਾ। ਆ ਜਾ ਮੈਂ ਆ ਜਾ, ਇਹ ਬਾਪੂ ਦੇ ਸੁਭਾਅ ਦਾ ਪਤਾ ਹੀ ਹੈ। ਐਂ ਚੁੱਪ ਜੀ ਕਰੀ ਬੈਠੀ ਆ। ਮੇਰਾ ਨਾ ਜੀ ਮਨ ਨਹੀਂ ਲੱਗ ਰਿਹਾ। ਉਹ ਕੋਈ ਗੱਲ ਨਹੀਂ, ਮਨ ਨਹੀਂ ਲੱਗਿਆ ਹੈਗਾ, ਤੇਰੇ ਪਿੰਡ ਘੁਮਾ ਲਿਆਵਾਂਗੇ। ਪਿੰਡ ਤਾਂ ਮੈਂ ਜਾਊਂਗੀ, ਚਾਰ ਦਿਨ ਰਹਿ ਕੇ ਆਉਂਗੀ। ਪਤਾ ਕੀ ਹੈ, ਮੈਨੂੰ ਬਾਪੂ ਤੋਂ ਬਾਹਲਾ ਡਰ ਲੱਗਦਾ। ਉਹ ਯਾਰ ਤੈਨੂੰ ਮੈਂ ਕਿੰਨੇ ਕੁ ਵਾਰੀ ਸਮਝਾਵਾਂ, ਬਾਪੂ ਦੇ ਦਿਲ 'ਚ ਕੁਛ ਨਹੀਂ ਹੈਗਾ, ਉਹਦਾ ਸੁਭਾਅ ਹੀ ਇਹ ਜਿਹਾ, ਆਪ ਹੀ ਹਟ ਜੂਗਾ ਹੌਲੀ ਹੌਲੀ। ਹਟ ਤਾਂ ਜਾਊ, ਪਤਾ ਕੀ ਹੈ, ਉਹ ਕਹਿੰਦੇ ਗੋਹਾ ਕੂੜਾ ਨਹੀਂ ਕਰਦੀ, ਆਏ ਨਹੀਂ ਕਰਦੀ, ਹੈ ਨਾ। ਜੇ ਮੈਂ ਤੁਹਾਡੇ ਤੋਂ ਕਹੀ ਨਾਲ ਚੁਕਾ ਲਿਆ ਤਾਂ ਕਿੱਡੀ ਗੱਲ ਹੋ ਗਈ, ਮੈਨੂੰ ਬਾਹਲੀ ਅਲਕਤ ਆਉਂਦੀ ਹੈ ਸੱਚੀ, ਇਹੋ ਜਿਹੇ ਕਾਸੇ ਤੋਂ ਮੈਥੋਂ ਇਹ ਕੰਮ ਨਹੀਂ ਹੁੰਦੇ। ਚੱਲ ਕੋਈ ਗੱਲ ਨਹੀਂ, ਮੈਂ ਬਾਪੂ ਨੂੰ ਸਮਝਾਇਆ ਸੀ, ਹੌਲੀ ਹੌਲੀ ਸਮਝ ਜਾਊਗਾ। ਬਸ ਬਾਪੂ ਨੂੰ ਐਂ ਹੁੰਦਾ ਵੀ ਮੇਰੇ ਮੂਹਰੇ ਨਾ ਬੋਲੇ, ਐਂ ਤਾਂ ਖੈਰ ਮੈਨੂੰ ਵੀ ਪਤਾ ਵੀ ਤੂੰ ਮੂਹਰੇ ਨਹੀਂ ਬੋਲਦੀ ਹੈਗੀ। ਨਹੀਂ ਬਾਪੂ ਜੀ ਦੇ ਮੂਹਰੇ ਤਾਂ ਚੱਲ ਮੈਂ ਕਾਹਦੇ ਵਾਸਤੇ ਬੋਲਣਾ, ਮੈਂ ਤਾਂ ਤੁਹਾਡੇ ਨਾਲ ਇਕੱਲਿਆਂ ਨਾਲ ਗੱਲ ਕਰਦੀ ਹਾਂ ਤਾਂ ਹੀ। ਉਹ ਤਾਂ ਤੇਰੀ ਗੱਲ ਠੀਕ ਹੈ, ਉਹ ਹੁਣ ਬਾਪੂ ਦਾ ਸੁਭਾਅ ਇਹ ਜਿਹਾ, ਦੱਸ ਮੈਂ ਕੀ ਕਰ ਸਕਦਾ। ਉਹ ਤਾਂ ਅੱਜ ਤੈਨੂੰ ਪਤਾ ਨਾ, ਦੁਪਹਿਰੇ ਮੇਰੇ ਮਗਰ ਤੇ ਮਾਂ ਮਗਰ ਖੁੰਡਾ ਲੈ ਕੇ ਪੈ ਗਿਆ। ਉਹੀ ਤਾਂ ਮੈਂ ਸੋਚੀ ਜਾਂਦੀ ਹਾਂ, ਤਾਂ ਹੀ ਮੈਂ ਟੈਨਸ਼ਨ 'ਚ ਬੈਠੀ ਹਾਂ ਵੀ ਜਦੋਂ ਤੁਹਾਡੇ ਮਗਰ ਖੁੰਡਾ ਲੈ ਕੇ ਪੈ ਗਿਆ, ਠੀਕ ਹੈ, ਇੱਕ ਦਿਨ ਮੇਰੇ ਮਗਰ ਵੀ ਪੈ ਜੂ। ਉਹ ਤੂੰ ਕਿਉਂ ਡਰਦੀ ਹੈ, ਤੈਨੂੰ ਕੁਛ ਨਹੀਂ ਕਹਿੰਦਾ ਹੈਗਾ, ਬਾਪੂ ਨੂੰ ਮੈਂ ਆਪੀ ਸਮਝਾ ਦੂੰਗਾ। ਚੱਲ ਤੁਸੀਂ ਗੱਲ ਕਰਕੇ ਦੇਖ ਲਿਓ, ਕਿਉਂਕਿ ਮੈਨੂੰ ਤਾਂ ਲੱਗਦਾ ਬਾਪੂ ਜੀ ਤੋਂ ਡਰ ਬਹੁਤ ਜ਼ਿਆਦੇ, ਠੀਕ ਹੈ। ਤੇ ਦੂਜੀ ਗੱਲ, ਤੁਸੀਂ ਕਿਵੇਂ ਮਰਜ਼ੀ ਕਹਿ ਕੇ ਇਹ ਕਹੋ, ਮੈਂ ਕੱਲਾ ਗੋਹਾ ਕੂੜਾ ਨਹੀਂ ਕਰਦੀ, ਬਾਕੀ ਘਰ ਦਾ ਝਾੜੂ ਪੋਚਾ ਸਾਰਾ ਮੈਂ ਅੰਦਰ ਅੰਦਰ ਕਰ ਲਿਆ ਕਰੂੰਗੀ। ਮੇਰੀ ਗੱਲ ਸੁਣ ਲੈ, ਜੇ ਇਹ ਗੱਲ ਕਵਾਂਗੇ ਤਾਂ ਗੱਲ ਵੱਧ ਜੂਗੀ, ਗੋਹਾ ਕੂੜਾ ਤੇਰੇ ਨਾਲ ਮੈਂ ਕਰਾ ਦਿਆ ਕਰੂੰਗਾ, ਮਾਂ ਕਰਾ ਦਿਆ ਕਰੂਗਾ, ਜਦੋਂ ਤੂੰ ਸਿੱਖ ਗਈ ਤੂੰ ਆਪ ਹੀ ਕਰ ਲਿਆ ਕਰੇਂਗੀ। ਤੁਸੀਂ ਕਰਾ ਦਿਆ ਕਰੋਗੇ, ਫਿਰ ਜਦੋਂ ਤੁਸੀਂ ਕਰਾਉਣੇ ਆ ਉਦੋਂ ਤਾਂ ਬਾਪੂ ਜੀ ਬੋਲਦੇ ਹੀ ਆ ਨਾ, ਉਹ ਕਹਿ ਦਿੰਦੇ ਵੀ ਇਹਨੂੰ ਲਾਈ ਬੈਠੀ ਆ, ਕਰੀ ਬੈਠੀ ਆ, ਨਾ ਮੈਂ ਮੂਹਰੇ ਬੋਲਣ ਜੋਗੀ ਕੁਛ। ਉਹ ਬੋਲਣਾ ਤਾਂ ਮੂਹਰੇ ਹੈ ਹੀ ਨਹੀਂ, ਮੇਰੀ ਗੱਲ ਸੁਣ, ਤੂੰ ਮੇਰੇ ਵਾਲਾ ਤਰੀਕਾ ਵਰਤਿਆ ਕਰ, ਮੈਂ ਤਾਂ ਬਾਪੂ ਦੀ ਇਧਰੋਂ ਗੱਲ ਸੁਣਦਾ ਤੇ ਇਧਰੋਂ ਕੱਢ ਦਿੰਦਾ, ਫਰਕ ਹੀ ਨਹੀਂ ਪੈਂਦਾ ਹੈਗਾ। ਫਰਕ ਆਪ ਹੀ ਨਹੀਂ ਪੈਂਦਾ, ਚਿੱਤਰ ਖਾਈ ਜਾਂਦਾ ਰਹਿੰਦਾ, ਮੈਥੋਂ ਨਹੀਂ ਖਾਧੇ ਜਾਂਦੇ, ਸੱਚੀ ਮੈਨੂੰ ਤਾਂ ਡਰ ਲੱਗਦਾ। ਉਹ ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਸਮਾਂ ਪੈਣ ਦੇ, ਹਜੇ ਦੇਖ ਤੂੰ ਨਵੀਂ ਨਵੀਂ ਐ, ਮਹੀਨਾ ਡੇਢ ਮਹੀਨਾ ਹੋਇਆ ਤੈਨੂੰ ਵੀ, ਹਜੇ ਬਾਪੂ ਨੂੰ ਸਮਝਣ 'ਚ ਟਾਈਮ ਲੱਗੂਗਾ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸਾਰਾ ਕੰਮ ਧੰਦਾ ਤੂੰ ਹੀ ਸੰਭਾਲਦੀ ਆ ਘਰ ਦਾ, ਆਪਣੇ ਬੋਲੋਂ ਹਟ ਜੂਗਾ। ਅਸਲ 'ਚ ਗੱਲ ਪਤਾ ਕੀ ਹੈ, ਘਰ ਦੀ ਜ਼ਿੰਮੇਵਾਰੀ ਉਹਨੇ ਸਾਰੀ ਸਾਂਭੀ ਹੋਈ ਆ, ਉਹਨੂੰ ਐਂ ਹੁੰਦਾ ਹੈ ਵੀ ਜਿਵੇਂ ਮੈਂ ਸੰਭਾਲਿਆ ਸੀ ਘਰ ਦੀ ਕਬੀਲਦਾਰੀ, ਉਵੇਂ ਮੁੰਡਾ ਸੰਭਾਲ ਲੇ, ਉਵੇਂ ਮੇਰੀ ਨੂੰਹ ਸੰਭਾਲ ਲੇ। ਠੀਕ ਹੈ ਜੀ, ਕੋਈ ਗੱਲ ਨਹੀਂ, ਜੇ ਗੱਲ ਵਧੂਗੀ ਸਮਝਾ ਲਾਂਗੇ, ਤੂੰ ਬੋਲੀ ਨਾ ਤੇਰੇ ਖੁੰਡੇ ਪੈਣੇ ਨਹੀਂ ਹੈਗੇ। ਨਹੀਂ ਮੈਂ ਬੋਲਦੀ ਤਾਂ ਹੈ ਨਹੀਂ ਜੀ, ਮੈਂ ਰਿਸਪੈਕਟ ਕਰਦੀ ਹਾਂ ਵੱਡਿਆਂ ਦੀ, ਉਹ ਤਾਂ ਮੈਨੂੰ ਵੀ ਪਤਾ ਹੈ ਨਾ। ਬਾਪੂ ਨਾ ਅਸੂਲਾਂ ਦਾ ਪੱਕਾ, ਉਹ ਹੈਗਾ ਪੁਰਾਣੇ ਰਿਵਾਜਾਂ ਦਾ, ਹੁਣ ਜਿਵੇਂ ਤੂੰ ਚੁੰਨੀ ਸਿਰ ਤੇ ਨਹੀਂ ਹੈਗੀ, ਉਹ ਬਸ ਇਸ ਗੱਲ ਤੋਂ ਖਿੱਝ ਜਾਂਦਾ, ਬਲੱਡ ਹੈ ਉਹਦਾ ਵੱਧਦਾ ਵੀ ਇਸ ਨੰਗੇ ਸਿਰ ਕਿਉਂ ਬੈਠੀ ਹੈ। ਤਾਂ ਹੀ ਤੈਨੂੰ ਮੈਂ ਜ਼ਰੂਰੀ ਜ਼ਰੂਰੀ ਚੀਜ਼ਾਂ ਸਮਝਾਈਆਂ ਵੀ ਬਾਪੂ ਦੇ ਸਾਹਮਣੇ ਨੰਗੇ ਸਿਰ ਆਉਣਾ ਨਹੀਂ ਹੈਗਾ, ਹਨਾ। ਠੀਕ ਹੈ, ਹਾਂ ਤੈਨੂੰ ਕੰਮ ਦਾ ਉਹ, ਮੈਂ ਕੋਈ ਨਾ ਤੇਰੇ ਨਾਲ ਗੋਹਾ ਕੂੜਾ ਲੱਗ, ਕੋਈ ਨਾ ਮਹੀਨੇ 'ਚ ਸਿੱਖ ਜਾਏਗੀ। ਉਹ ਹੁਣ ਤੂੰ ਵੀ ਸ਼ਹਿਰ 'ਚੋਂ ਹੀ, ਚੱਲ ਤੈਨੂੰ ਐਂ ਲੱਗਦਾ ਵੀ ਮੁਸ਼ਕ ਦੇ, ਸਾਡੇ ਤਾਂ ਨੱਕ ਮਰੇ ਹੋਏ ਆ, ਅਸੀਂ ਤਾਂ ਪਸ਼ੂਆਂ ਨਾਲ ਪਸ਼ੂ ਹੋਏ ਰਹਿੰਦੇ। ਨਹੀਂ ਮੈਂ ਨਹੀਂ ਸਿੱਖਦੀ ਸੁੱਖਦੀ ਜੀ, ਜਾਂ ਤਾਂ ਮੈਨੂੰ ਗਲਵਜ਼ ਵਗੈਰਾ ਲਿਆ ਦਿਓ, ਮੈਂ ਉਹ ਚੜਾ ਕੇ ਗੋਹਾ ਚੱਕ ਲਿਆ ਕਰੂੰ, ਇਸ ਤਰ੍ਹਾਂ ਹੱਥਾਂ ਨਾਲ ਮੈਂ ਗੋਹਾ ਨਹੀਂ ਚੱਕਦੀ। ਦੇਖੋ ਇੱਥੇ ਤੱਕ ਤਾਂ ਮੈਂ ਕਦੇ ਨੇਲ ਪੇਂਟ ਵੀ ਨਹੀਂ ਲਾਈ, ਕਿਹੋ ਜਿਹੇ ਹੱਥ ਪੈਰ ਹੋਏ ਪਏ ਮੇਰੇ। ਉਹ ਚੱਲ ਕੋਈ ਗੱਲ ਨਹੀਂ, ਜਦੋਂ ਸਮਾਂ ਪੈਗੋ ਨਾ ਫਿਰ ਤੈਨੂੰ ਆਪੇ ਆਦਤ ਪੈ ਜਾਊ, ਕੋਈ ਗੱਲ ਨਹੀਂ ਤੈਨੂੰ ਗਲਵਜ਼ ਲਿਆ ਦੂੰਗਾ, ਤੇ ਮੈਂ ਨਾ ਮੂੰਹ ਹੱਥ ਧੋ ਕੇ ਆਉਣਾ, ਮੇਰੀ ਰੋਟੀ ਪਾ ਲਈ। ਚੰਗਾ ਠੀਕ ਹੈ ਜੀ, ਚੱਲ ਮੈਂ ਲਿਆਉਣੀ। ਲੈ ਬਾਪੂ ਘਰੋਂ ਆਇਆ, ਚਾਹ ਤਾਂ ਲਿਆਉਂਦਾ ਦੱਸ। ਓਏ ਮੈਂ ਪੁੱਤ ਬਾਹਰ ਹੀ ਆਇਆ, ਘਰੇ ਘਰੋਂ ਆਇਆ, ਮੈਂ ਉਲੇ ਪਾਸੇ ਮੈਂ ਖੜਾ ਖੜਾ, ਮੈਂ ਕਿਹਾ ਮੈਂ ਖੇਤ ਹੀ ਕਿਹੜਾ, ਮੈਂ ਦੋ ਤਿੰਨ ਦਿਨ ਹੋ ਗਏ ਉੱਥੇ ਆਇਆ ਸੀਗਾ, ਕੀ ਕਰਕੇ ਆਇਆ ਹੋ? ਉਹ ਕੁਛ ਨਹੀਂ, ਸੜਕ ਦੇ ਪਰਲੇ ਵਾਲੀ ਪੈਲੀ ਨਹੀਂ ਹੈਗੀ, ਉਹਦਾ ਖਾਲ ਘੜ ਕੇ ਆਇਆ। ਕਿਆ ਉਰਲੇ ਪਾਸੇ ਦਾ? ਉਰਲੇ ਵਾਲਾ ਤਾਂ ਮੈਂ ਦੇਖ ਲਿਆ, ਇਹ ਤਾਂ ਸਹੀ ਆ, ਦੋ ਪਾਣੀ ਦੀਆਂ ਵਾਰੀਆਂ ਲੱਗ ਜਾਣਗੀਆਂ ਫੇਰ ਕੜਾਂਗੇ। ਚਲੋ ਉਹੀ ਮੈਂ ਪਰਸੋਂ ਆਇਆ ਨਾ, ਜਦੋਂ ਮੈਨੂੰ ਲੱਗਿਆ ਸ਼ੱਕ ਵੀ ਇਧਰਲਾ ਪਾਸੇ ਦਾ ਕਣਕ ਜੀ ਪਾਣੀ ਮੰਗਦੀ ਆ, ਪਹਿਲਾਂ ਚੰਗਾ ਕਰਿਆ, ਚਲੋ ਉਹਦਾ ਕਰਿਆ ਤੂੰ ਕੰਮ। ਉਹ ਤਾਂ ਕੋਈ ਨਾ ਬਾਪੂ, ਬੇਫਿਕਰ ਹੋ ਜਾ, ਪਾਣੀ ਤਾਂ ਮੈਂ ਲਾ ਦੂੰਗਾ। ਮੈਂ ਨਾ ਇੱਕ ਜ਼ਰੂਰੀ ਗੱਲ ਕਰਨੀ ਸੀ ਤੇਰੇ ਨਾਲ। ਕੀ ਕਰਾਂ? ਮੈਨੂੰ ਨਾ 10,000 ਰੁਪਇਆ ਚਾਹੀਦਾ। 10,000? ਉਹ ਗੱਲ ਬਾਤ ਹੈ, ਉਹ ਮੈਂ ਨਾ ਮੀਤ ਨੂੰ ਸ਼ੋਪਿੰਗ ਕਰਾ ਕੇ ਲਿਆਉਣੀ ਹੈ। ਉਹ ਸ਼ੌਕ ਸ਼ੁੱਕ ਕਿਹੜੀ ਸ਼ੌਕ, ਕਿਵੇਂ ਗਏ? ਉਹ ਕੱਪੜਾ ਲੀੜਾ ਦਵਾ ਕੇ ਲਿਆਉਣਾ ਬਾਪੂ। ਉਹ ਭਾਈ ਸਾਹਿਬ, ਕੱਪੜੇ ਲੀੜੇ ਨੂੰ ਹਜੇ ਕਿੰਨਾ ਚਿਰ ਹੋ ਗਿਆ ਕੱਪੜੇ ਲੀੜੇ ਨੂੰ? ਉਹ ਬਾਪੂ ਮੇਰੀ ਗੱਲ ਸੁਣ ਲਾ, 3 ਮਹੀਨੇ ਹੋ ਗਏ ਕੋਈ ਸੂਟ ਨਹੀਂ ਦਵਾਇਆ, ਹੁਣ ਨਾਲੇ ਉਹਦੇ ਭਰਾ ਦਾ ਵਿਆਹ ਆ ਗਿਆ, ਉੱਥੇ ਜਾਣਾ। ਓਏ ਪਤੰਦਰਾ, ਲੋਕ ਸਾਲ ਸਾਲ ਭਰ ਉਹੀ ਕੱਪੜੇ ਬਚਦੇ ਨੇ ਵਿਆਹ ਦੇ, ਮੇਰੇ ਤਾਂ ਨੰਦਾ ਨਾ ਝੁੱਕਿਆ ਆ, ਮੈਂ ਤਾਂ ਉਹਦੇ ਨਾਲ ਪੰਜ ਪੰਜ ਕਿਸੇ ਨੇ ਕਿਹਾ ਨੀ ਕੁਛ। ਹੁਣ ਬਾਪੂ ਤੇਰੀ ਗੱਲ ਹੋਰ ਸੀ, ਦੱਸ ਹੁਣ ਮੈਂ ਉੱਥੇ ਆਪਦੇ ਸਹੁਰੇ ਹੀ ਜਾਣਾ, ਅਗਲਾ ਮਖੌਲ ਉਡਾਉਣਗੇ ਵੀ ਉਹੀ ਜਿਹੜੇ ਵਿਆਹ 'ਚ ਪਾਏ ਸੀ ਉਹੀ ਪਾ ਕੇ ਇੱਥੇ ਆ ਗਏ।
10,000 ਹੁਣ ਮਹਿੰਗਾਈ ਕਿੰਨੀ ਆ ਆਉਂਦਾ ਕੀ ਹੈ ਦੋ ਸੂਟ ਉਹਦੇ ਹੋਣਗੇ ਕੱਦਾ ਮੇਰਾ ਆਊਗਾ 10,000 ਲੱਗ ਜਾਊਗਾ ਮੇਰੇ ਕੋਲ ਨਹੀਂ ਪੈਸੇ ਪੂਸੇ ਨਾ ਕਮਾਉਣ ਮੈਂ ਤਾਂ ਆਪਣਾ ਹੋਰ ਲਿਆਉਣੀ ਹੈਗੀ ਰੇ ਉਹਦੇ ਵਾਸਤੇ ਸੋਚੀ ਜਾਂਦਾ ਸੀਗਾ ਰੇ ਤਾਂ ਆੜਤੀ ਤੋਂ ਫੜ ਕੇ ਲਿਆਉਣੀ ਆ ਦੱਸ ਉਹਦਾ ਧਾਰਸਦਾਰ ਆਪਾਂ ਜਦੋਂ ਅਸਲ ਸਿੱਟਾਂਗੇ ਕਰ ਲਾਂਗੇ ਅੱਛਾ ਆੜਤੀ ਦਾ ਰੇ ਧਾਰਸਦਾਰ ਚੱਕਣਾ ਕੀ ਫਿਰ ਕਣਕ ਦਾ ਹਿਸਾਬ ਕਿਤਾਬ ਕਰਨ ਨਾ ਜਾਈ ਉੱਥੇ ਪੂਰੀ ਹੋ ਜੂਗੀ ਬਾਪੂ ਫਿਰ ਤੇਰੀ ਇਹੀ ਹੰਡਾ ਹਾਂ ਮੈਥੋਂ ਨਹੀਂ ਇਹ ਗੱਲਾਂ ਚੱਲਦੀਆਂ ਬਾਈ ਮੈਂ ਨਹੀਂ ਪੈਸੇ ਪੂਸੇ ਦਾ ਯਾਰ ਚੰਗਾ ਫਿਰ ਤੇਰੀ ਮਰਜ਼ੀ ਆ ਖੇਤੀ ਵੀ ਆਪ ਹੀ ਸੰਭਾਲ ਲਾ ਜਦੋਂ ਪੈਸਾ ਤਾਂ ਕੋਈ ਦੇਣਾ ਨਹੀਂ ਹਾਂ ਆਪ ਸੰਭਾਲ ਲੈ ਖੇਤੀ ਗੱਲਾਂ ਦੇ ਕੀ ਕਰਦਾ ਲਾਗੀ ਪੂਛ ਨੂੰ ਅੱਗੇ ਜੇ ਕਹਦਾ 10,000 ਦੇ ਨਹੀਂ ਦੇਣਾ ਸੋਹਰੇ ਉਹ ਕੋਈ ਗੱਲ ਹੈ ਵੱਡੇ ਸਿਆਣੇ ਮਾਂ ਬੇ ਹਾਂ ਕਿਉਂ ਰੌਲਾ ਪਾਈ ਜਾਂਦਾ ਕੀ ਹੋ ਗਿਆ ਰੌਲਾ ਨਾ ਪਾਵਾਂ ਹੋਰ ਦੱਸ ਕੀ ਕਰਾਂ ਮੈਂ ਤਾਂ ਐਂ ਕਹਿੰਦਾ ਸੀ ਮੈਨੂੰ ਅੱਡ ਕਰ ਦੋ ਬਸ ਮੈਂ ਕਾਹਤੋਂ ਅੱਡ ਕਰ ਦਗੇ ਉਹ ਮਾਂ ਮੇਰੀ ਗੱਲ ਸੁਣ ਲਾ ਖੇਤ ਗਿਆ ਸੀ ਬੇਇੱਜ਼ਤੀ ਕਰਤੀ ਉੱਥੋਂ ਮੇਰੀ ਐਂ ਦੱਸ ਮੈਂ ਹੁਣ ਰੋਜ਼ ਰੋਜ਼ ਬੇਇੱਜ਼ਤੀ ਥੋੜੀ ਕਰਾਉਣੀ ਐ ਤੂੰ ਮੇਰੀ ਗੱਲ ਸੁਣ ਉਹਨ ਤਾਂ ਨਾ ਬੁੜੇ ਜੇ ਨੂੰ ਮਾਏ ਕਰਦੇ ਆ ਸਿੱਧਾ ਉਹ ਸੋਥੋਂ ਨਹੀਂ ਲੋਟ ਆਉਂਦਾ ਉਹ ਸਿੱਧਾ ਕੀ ਕਰਨਾ ਹੁਣ ਇਹਦੇ ਭਰਾ ਦਾ ਵਿਆਹ ਮੇਰੇ ਸਾਲੇ ਦਾ ਵਿਆਹ 10,000 ਰੁਪਇਆ ਮੰਗ ਲਿਆ ਮੈਂ ਮੈਨੂੰ 10,000 ਰੁਪਇਆ ਦੇ ਦੇ ਕਹਿੰਦਾ ਮੇਰੇ ਕੋਲ 10,000 ਰੁਪਇਆ ਹੈ ਨਹੀਂ ਖੁੰਡਾ ਕਹਿੰਦਾ ਮਾਰਾ ਗਿੱਟਾਂ 'ਚ ਪਰ ਦੱਸ ਹੁਣ ਮੈਂ ਬੇਇੱਜ਼ਤੀ ਕਰਾਉਣੀ ਆ 3 ਮਹੀਨੇ ਹੋ ਗਏ ਵਿਆਹ ਹੋਏ ਨੂੰ ਸੂਟ ਇੱਕ ਨਹੀਂ ਲੈ ਕੇ ਦਿੱਤਾ ਹੈਗਾ ਇਹਨੂੰ ਹੁਣ ਜੇ ਮੈਂ ਸੌਰੀ ਜਾਊਂਗਾ ਕੱਪੜਾ ਲੀੜਾ ਤਾਂ ਨਵਾਂ ਹੋਣਾ ਚਾਹੀਦਾ ਉਹ ਤਾਂ ਪੁੱਤ ਸਾਰਾ ਕੁਝ ਕਰਨਾ ਪਊਗਾ ਉਰੇ ਆ ਮੈਂ ਤੈਨੂੰ ਦੱਸਾਂ ਗੱਲ ਠੀਕ ਹੈ ਗੱਲ ਤਾਂ ਤੇਰੀ ਠੀਕ ਹੈ ਮਾਂ ਬਾਪੂ ਲੋਟ ਆ ਜਾਊਗਾ ਬਾਪੂ ਦੇ ਤਾਂ ਵੱਡੇ ਵੀ ਲੋਟ ਆਉਣਗੇ ਤੂੰ ਨਾ ਹੁਣ ਚਿੰਤਾ ਕਰ ਜਮੀ ਨਾ ਘਬਰਾ ਮੇਰਾ ਕੰਮ ਜਾਣੇ ਮੈਂ ਜਾਣਾ ਚੱਲ ਠੀਕ ਹੈ ਮਾਂ ਦੇਖ ਲੈ ਮੈਨੂੰ ਗੱਲ ਜੀ ਪਚੀ ਨਹੀਂ ਹੈਗੀ ਕੋਈ ਨਹੀਂ ਕੋਈ ਨਹੀਂ ਤੂੰ ਸੰਸਾਰ ਕਰ ਇਹ ਗੱਲ ਦਾ ਮੈਂ ਆਪੇ ਜ਼ਿੰਮੇਵਾਰ ਆਏ ਕੰਮ ਦੀ ਚੱਲ ਫਿਰ ਮੈਂ ਤੇਰੇ ਮੂੰਹ ਨੂੰ ਚੁੱਪ ਕਰ ਜਾਣਾ ਖਵਾ ਪੁੱਤ ਰੋਟੀ ਪਾਣੀ ਤੂੰ ਇਹਨੂੰ ਮੈਨੂੰ ਤਾਂ ਦੱਸ ਦੋ ਮੰਮੀ ਕੀ ਗੱਲ ਹੋ ਕੋਈ ਨਾ ਤੈਨੂੰ ਮੈਂ ਸਮਝਾ ਦੂੰਗਾ ਅਸੀਂ ਨਵੀਂ ਸਕੀਮ ਲਾਈ ਹੈ ਮਾਂ ਪੁੱਤਾਂ ਨੇ ਠੀਕ ਹੈ ਮੰਮੀ ਜੀ ਚੱਲ ਆ ਜਾ ਫਿਰ ਮੈਂ ਤੁਹਾਨੂੰ ਰੋਟੀ ਰੋਟੀ ਪਾਣੀ ਖਾਓ ਤੁਸੀਂ ਚੱਲ ਚੰਗਾ ਮਾਂ ਆਰਾਮ ਕਰ ਜਾ ਮੈਂ ਨਾ ਚਿੰਤਾ ਕਰ ਠੀਕ ਹੈ ਮਾਂ ਤਾਂ ਕਰਾਂਗੇ ਕਾਹਦੀ ਬਣਾਉਣਾ ਦਾਲ ਪਾਣੀ ਜੀ ਤੇਰੇ ਵੱਲੋਂ ਤਾਂ ਕਾਸੀ ਦੀ ਬਣਾ ਲਗੇ ਤੈਨੂੰ ਕੋਈ ਮੈਨੂੰ ਪੁੱਛਣ ਦੀ ਲੋੜ ਨਹੀਂ ਜੋ ਮਰਜ਼ੀ ਬਣਾਵਾ ਮੈਂ ਆਈ ਐ ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਗੱਲ ਵੀ ਕਿ ਕਾਸੀ ਦੀ ਕਿ ਮਰਜ਼ੀ ਬਣਾਈਏ ਇਹ ਗੱਲ ਕਿੱਧਰ ਹੋ ਗਈ ਹੁਣ ਤੇਰੀ ਮਰਜ਼ੀ ਭੁਗਦੀ ਨਹੀਂ ਨਾ ਸਾਡੀ ਭੁਗੂਗੀ ਤੈਨੂੰ ਅੱਡ ਦੇਤੀ ਸਵਾਤ ਮੁੰਡੇ ਦੇ ਚੌਧਰ ਕਰਦਾ ਸੀ ਤੂੰ ਮੈਂ ਤਾਂ ਰਹੂੰਗੀ ਜਵਾਕਾਂ ਨਾਲ ਮੈਂ ਤਾਂ ਆਪਦੇ ਨੂੰ ਪੁੱਤ ਦੇ ਨਾਲ ਹੀ ਰਹੂੰਗੀ ਮੈਂ ਤੇਰੇ ਨਾਲ ਨਹੀਂ ਰਹਦੀ ਰੁਲਦੀ ਕਿਤੇ ਫਿਰਦਾ ਹੋਵੇਗਾ ਸਾਰੀ ਉਮਰ ਤਾਂ ਨਹੀਂ ਮੈਂ ਤੇਰੇ ਖੁੰਡਿਆਂ ਤੋਂ ਡਰੀ ਜਾਊਂਗੀ ਮੁੰਡੇ ਨਾਲ ਨੂੰ ਨਾ ਰਹੂੰ ਉਹ ਗੁੱਤਰੀ ਤੇਰੇ ਹੱਥ 'ਚ ਹੀ ਰਹੂ ਉਹਦੇ ਫੇ ਪਛਤਾਵੇਂਗੀ ਇਹ ਨਹੀਂ ਪਤਾ ਤੇਰੀ ਦਾੜੀ ਹੱਥ 'ਚ ਰਹੂ ਕਿ ਮੇਰੀ ਗੁੱਤਨੀ ਹੱਥ 'ਚ ਰਹੂ ਤੇਰੀ ਦਾੜੀ ਹੱਥ 'ਚ ਰਹੂ ਤੂੰ ਕਿਸੇ ਨਾਲ ਨਹੀਂ ਕਰਦਾ ਮੈਂ ਤਾਂ ਮੌਜ ਕਰੂੰਗਾ ਮੇਰੇ ਤਾਂ ਵਧੀਆ ਲੱਗਦਾ ਫਿਰ ਅਸੀਂ ਵੀ ਮੌਜ ਕਰਾਂਗੇ ਟੀ ਬਣਾਉ ਟੀ ਬਣਾ ਸਾਡਾ ਵੀ 3 ਕਿੱਲੇ ਮੇਰੇ ਨਾਲ ਹੈ 3 ਮੇਰੇ ਪੁੱਤ ਦੇ ਨਾਲ ਹੈ ਅਸੀਂ ਛੀ ਖਾ ਲਾਂਗੇ ਤੇਰੇ ਨਾਲ ਛੀ ਆਪਦੇ ਖਾਈ ਰੱਖੀ ਪਰ ਸਾਡਾ ਖੜਾ ਛੁੱਟੂ ਪਛਤਾਵੇਂਗੀ ਹੁਣ ਸੁਣ ਲੈ ਮੈਂ ਨਹੀਂ ਪਛਤਾਉਂਦੀ ਨੂਹਾਂ ਪੁੱਤਾਂ ਨਾਲ ਰਲ ਕੇ ਪਛਤਾਉਂਦੇ ਹੁੰਦੇ ਆ ਪੱਕੀ ਗੱਲ ਹਾਂ ਜਮਾ ਪੱਕੀ ਹੈ ਜਮੀ ਨਾ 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 ਜਮਾ ਪੱਕੀ ਹੈ ਔਖੀ ਹੋਵੇਗੀ ਨਹੀਂ ਔਖੀ ਹੁੰਦੀ ਮਗਰ ਤਾਂ ਲਾ ਗਈ ਔਖੀ ਹੋਵੇਗੀ ਔਖੀ ਕਿਉਂ ਮੈਂ ਨਹੀਂ ਔਖੀ ਹੁੰਦੀ ਤੇਰੇ ਔਖੇ ਹੁੰਦੇ ਨੇ ਤੇਰਾ ਪਤਾ ਲੱਗੂਗਾ ਕੋਈ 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 ਗੱਲਾਂ ਦੇਖ ਕਰਦਾ ਔਖੀ ਹੋਵੇਗੀ ਕਿਤੇ ਨੂਹਾਂ ਪੁੱਤਾਂ ਨਾਲ ਔਖੇ ਹੁੰਦੇ ਹੁੰਦੇ ਆ